अस्सलाम वालेकुम दोस्तों। लो जी दोस्तों, असीं अज मौजूद आ नदीम ब्रदर आटो इंजीनियरिंग एंड सर्विसेज बरकी रोड लाहौर। तो अज एक टैक्नीकल जी इनफॉर्मेशन देन जा रहे हैं जी। तो ना तो बंदे हर एक ने सुनिया वा जिहड़ा बंदा जिमीदार ट्रैक्टर रखदा वा कि वो की हुंदा वा, जिन्हां दे कोल वड्डे ट्रैक्टर हर वड्डे ट्रैक्टर दे अंदर हुंदा वा। और बलंसर जिन्हों कहा जाता वा भी बलंसर जिहड़ा वा उहदा ट्रैक्टर दे विच की रोल हुंदा वा, की उहदा जानी कि इंजन के अंदर उहदा की दारोमदार हुंदा वा और इंजन की पावर किद्दां वधाउंदा वा, की हिसाब हुंदा वा। इहदे उत्ते मुकम्मल गलबात अज साडे नाल करन वास्ते मौजूद ने नदीम साहब। तो अस्सलाम वालेकुम नदीम साहब। वालेकुम सलाम जी। नदीम साहब, सब तो पहले तुहाडा बड़ा शुक्रिया, तुसीं सानूं टाइम दिता और एक टैक्नीकल जिहड़ी इनफॉर्मेशन दोस्तां तक पहुँचाउण दा मौका दिता जी। तो सब तो पहले तो बलंसर दसो भी बलंसर की हुंदा, इहदी की तारीफ आ? बलंसर असल च बैलेंसर जिहड़ा हैगा आ इंजन दे विच एक ऐसा पुर्जा है कि जिहड़ा इंजन दे अंदर जिस तरह इंसान दे जिस्म दे अंदर वायरस हुंदा है और एंटी वायरस असीं उहनूं देने हैं, ठीक है। तो वो वायरस नूं एंटी वायरस मार दिंदा है, ठीक है ना। एंटी वायरस दवाई देने हैं, वो वायरस नूं मार दिंदी। इसे तरह बलंसर जिहड़ा है ना एक इंजन दे अंदर एक एंटी वाइब्रेशन पैदा करता है। इंजन च वाइब्रेशन होंदी है तो आ जिहड़ा ना इंजन दे अंदर एंटी वाइब्रेशन पैदा करता है। वाइब्रेशन जिहड़ी होंदी है एक पेंडलम नाल पैदा होंदी है। कोई भी चीज़ मसलसल इक्को जी उन्होंने वाइब्रेशन मिलती रहे तो वो चीज़ वाइब्रेट हो जाती है। कोई भी चीज़ इक्को जी वाइब्रेशन उन्होंने मिलती रहे वो चीज़ वाइब्रेट हो जाती है। आ जिहड़ा बलंसर हुंदा है आ बलंसर आ काम करता है कि उहदी वाइब्रेशन का जिहड़ा पेंडलम है ना उन्होंने तोड़ता है, यानी कि वाइब्रेशन नूं यक जान नहीं रहन दिंदा, वाइब्रेशन नूं उहदी पेंडलम नूं तोड़ दिंदा। जिस तरह कि कोई चीज़ इस तरह हिल रही है ना, पेंडलम आ पेंडलम हुंदा है इंजन च हिल रहा हुंदा, आ पेंडलम इस तरह हिल रहा है, वाइब्रेशन भी इस तरह पेंडलम अगों हिलदी है, ठीक है। उन्होंने अगर चलदा पिया एक पेंडलम इधर नूं आ रहा है, एक हल्की जी फोर्स लाओ कि वह इधर नूं करे तो पेंडलम हिलनों हट जाता। इस तरह आ बलंसर जिहड़ा एंटी वाइब्रेशन पैदा करता है। वो जिहड़ी वाइब्रेशन होंदी है वो वाइब्रेशन दे ऑपोजिट एक वाइब्रेशन पैदा करता और उहदा जिहड़ा हैगा ना टाइम पीरीयड वो भी अगे पिछे कर देंदा। जिस टाइम अगे पिछे कर देंदा है तो वाइब्रेशन खत्म हो जाती है। अच्छा नदीम साहब, इहदे विच की हुंदा वा? इहदे विच दो वेट होंदे आ। सही, सिर्फ दो वेट होंदे आ। ਇਹਦੇ ਵਿੱਚ ਸਿਰਫ ਦੋ ਵੇਟ ਹੁੰਦੇ ਆ ਜਿਹੜੇ ਕਿ ਵਾਈਬ੍ਰੇਸ਼ਨ ਪੈਦਾ ਐਂਟੀ ਵਾਈਬ੍ਰੇਸ਼ਨ ਪੈਦਾ ਕਰਦੇ ਆ ਔਰ ਉਹ ਵਾਈਬ੍ਰੇਸ਼ਨ ਜਿਹੜੀ ਹੈ ਟਾਈਮਿੰਗ ਦੇ ਨਾਲ ਚੇਂਜ ਹੁੰਦੀ ਰਹਿੰਦੀ ਹੈ। ਅੱਛਾ, ਪਾਕਿਸਤਾਨ ਦੇ ਅੰਦਰ ਕਿਹੜੇ ਐਸੇ ਟਰੈਕਟਰ ਆ ਜਿਨ੍ਹਾਂ ਦੇ ਅੰਦਰ ਇਹ ਹੁੰਦਾ ਵਾ ਬਲੰਸਰ? ਬਲੰਸਰ ਜਿਹੜੇ ਆ ਮੋਸਟਲੀ ਜਿਹੜੇ ਨਾ 4 ਸਿਲੰਡਰ ਚ ਹੁੰਦਾ। ਠੀਕ, ਯਾਨੀ ਕਿ 4 ਸਿਲੰਡਰ ਦੇ ਅੰਦਰ ਜਿਹੜੇ ਵੀ ਟਰੈਕਟਰ ਆਉਂਦੇ ਨੇ ਹਾਂ ਉਹਨਾਂ ਦੇ ਅੰਦਰ ਹੁੰਦਾ। ਉਹਨਾਂ ਦੇ ਵਿੱਚ ਸਾਰਿਆਂ ਦੇ ਅੰਦਰ ਨਹੀਂ, कुछ इंजन ऐसे होंगे कि उन्होंने 4 सिलेंडर च भी बलंसर मौजूद नहीं होंदा। फिर उहदे की करते हैं, उहदे कंपनियां उहदे पुर्जे इस हद तक बैलेंस बनाती है कि वाइब्रेशन पैदा होए ही ना। यानी कि उहदी क्रैंक शाफ्ट वो इतनी परसीजन बैलेंस होए कि वो 1 तो 2 3 ग्राम तक होए। सही, ठीक है। उहदा फ्राई व्हील भी 2 तो 3 ग्राम च होए, उहदी प्रैशर प्लेट भी 2 तो 3 ग्राम च होए, उहदी अगली पुली भी बैलेंस होए, उहदे कनैक्टिंग राड भी बैलेंस होन, उहदे पिस्टन भी बैलेंस होए। सही, वो फिर इंजन बैलेंसर तो बगैर भी चल जाता। ਤੇ ਨਦੀਮ ਸਾਹਿਬ ਜਿਹੜੇ ਛੋਟੇ 3 ਸਿਲੰਡਰ ਇੰਜਨ ਉਹਨਾਂ ਨੂੰ ਏਡੀ ਜ਼ਰੂਰਤ ਨਹੀਂ ਹੁੰਦੀ ਹੈ। 3 ਸਿਲੰਡਰ ਇੰਜਨ ਜਿਹੜਾ ਹੈ ਨਾ ਉਹਨੂੰ ਭਾਵੇਂ ਬਲੰਸਰ ਲਾ ਵੀ ਦਿਓ ਉਹਨੇ ਫਿਰ ਵੀ ਵਾਈਬ੍ਰੇਸ਼ਨ ਦੇਣੀ ਦੇਣੀ, ਯਾਨੀ ਕਿ ਉਹਨੂੰ ਏਡਾ ਮਕਸਦ ਕੋਈ ਨਹੀਂ ਹੁੰਦਾ, ਉਹਨੇ ਵਾਈਬ੍ਰੇਸ਼ਨ ਦੇਣੀ ਦੇਣੀ। 3 ਅਸਲ 'ਚ ਜਿੰਨੇ ਨੰਬਰ ਆਫ ਸਿਲੰਡਰ ਵਧਦੇ ਜਾਂਦੇ ਹੈ ਨਾ ਇੰਜਨ ਸਾਊਂਡ ਹੁੰਦਾ ਜਾਂਦਾ। ਹੁਣ 6 ਸਿਲੰਡਰ ਦੇ ਵਿੱਚ ਬਲੰਸਰ ਨਹੀਂ ਹੈ, 6 ਸਿਲੰਡਰ 'ਚ ਕਿਸੇ 'ਚ ਬਲੰਸਰ ਹੈਗਾ। ਸਹੀ, मतलब बलंसर का ये मकसद है वाइब्रेशन को कंट्रोल करना। वाइब्रेशन जिहड़ी इंजन के अंदर पैदा होंदी है उहदे विच एक एंटी वाइब्रेशन पैदा कर देना ते उस वाइब्रेशन नूं खा जाना, मतलब वो वाइब्रेशन खत्म कर देनी है। हाँ, वो जिहड़ी वाइब्रेशन होनी है उहदे आपोजिट एक वाइब्रेशन पैदा करनी है। आ एक वाइब्रेशन पैदा करता है, वो वाइब्रेशन दूसरी वाइब्रेशन नूं खा जाती है। नदीम साहब कोई है कंपनी ਜਿਹੜੀ ਬਲੰਸਰ ਤੋਂ ਬਗੈਰ ਟਰੈਕਟਰ ਇਸਤੇਮਾਲ ਤਿਆਰ ਕਰ ਰਹੀ ਹੈ? बेशुमार ऐसे देखो पे 165 ਜਿਹੜੇ ਹੈਗੇ ਸੀ ਪਹਿਲੇ ਉਹਨਾਂ 'ਚ ਕਿੱਥੇ ਬਲੰਸਰ ਸੀ।
ਪਾਕਿਸਤਾਨ 'ਚ ਤਿਆਰ ਹੋਏ ਨਹੀਂ ਬਾਹਰੋਂ ਹੀ ਤਿਆਰ ਹੋ ਕੇ ਆਏ ਬਾਹਰੋਂ ਹੀ ਆਏ ਮੇਡ ਇੰਗਲੈਂਡ ਹੁਣ ਵੀ ਕੋਈ ਬੰਦਾ ਕੋਈ ਕ੍ਰੈਂਕ ਇਸ ਲੈਵਲ ਦੀ ਪਾ ਲੇ ਕਿ ਜਿਹੜੀ ਬੈਲੈਂਸ ਅੱਛੀ ਹੋਏ, ਫਰਾਈ ਵੀਲ ਪ੍ਰੈਸ਼ਰ ਪਲੇਟ ਉਹਦੀ ਬੈਲੈਂਸ ਅੱਛੀ ਹੋਏ, ਤੇ ਉਹ ਉਹਨੂੰ ਬੈਲੈਂਸ ਦੀ ਜ਼ਰੂਰਤ ਹੀ ਨਹੀਂ ਪਏਗੀ ਬੈਲੈਂਸਰ ਦੀ। ਬਾਕੀ ਨਦੀਮ ਸਾਹਿਬ ਚੌਧਰੀ ਵਾਹ ਸਾਹਿਬ ਨੇ ਟਰੈਕਟਰ ਇੱਕ ਤਿਆਰ ਕੀਤਾ ਹੈ 85 ਬਗੈਰ ਬਲੈਂਸਰ ਜੀ ਉਹ ਕ੍ਰੈਂਕ ਸ਼ਾਫਟ ਮੇਰੇ ਕੋਲ ਹੀ ਲੈ ਕੇ ਗਏ ਸੀ, ਤੇ ਕ੍ਰੈਂਕ ਸ਼ਾਫਟ ਤੁਹਾਡੇ ਕੋਲ ਕਰੀ ਕ੍ਰੈਂਕ ਸ਼ਾਫਟ ਮੇਰੇ ਕੋਲ ਹੀ ਲੈ ਕੇ ਕੀ ਗਏ। ਉਹ ਜੀ ਤੁਸੀਂ ਤਬਦੀਲੀ ਕੀਤੀ ਕੀ ਬਿਹਤਰ ਉਹਦੇ ਵਿੱਚ ਕੁਝ ਨਹੀਂ, ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਹੈ, ਕ੍ਰੈਂਕ ਸ਼ਾਫਟ ਇਸ ਕਾਬਲ ਹੋਣੀ ਚਾਹੀਦੀ ਹੈ ਕਿ ਉਹ ਖੁਦ ਬੈਲੈਂਸ ਹੋਏ, ਉਹ ਆਪਣੀ ਵਾਈਬ੍ਰੇਸ਼ਨ ਪੈਦਾ ਨਾ ਕਰੇ, ਫਿਰ ਉਹਦੇ ਰਾੜਾ ਦਾ ਵਜ਼ਨ ਵੀ ਇੱਕੋ ਜਿਹਾ ਹੋਏ, ਤੇ ਉਹ ਟਰੈਕਟਰ ਸਹੀ ਚੱਲ ਰਿਹਾ ਸਹੀ ਚੱਲੇਗਾ। ਸਹੀ ਚ ਕੋਈ ਦੁਨੀਆ ਦਾ ਟਰੈਕਟਰ ਹੋਏ ਜਿਹਦੀ ਕ੍ਰੈਂਕ ਸ਼ਾਫਟ ਤੁਸੀਂ ਬੈਲੈਂਸ ਪਾ ਦਿਓ, ਉਹਨੂੰ ਬੈਲੈਂਸਰ ਦੀ ਜ਼ਰੂਰਤ ਹੀ ਨਹੀਂ। ਫਰਾਈ ਵੀਲ ਵੀ ਬੈਲੈਂਸ ਪਾ ਦਿਓ, ਪ੍ਰੈਸ਼ਰ ਪਲੇਟ ਵੀ ਬੈਲੈਂਸ ਪਾ ਦਿਓ, ਉਹਨੂੰ ਬੈਲੈਂਸ ਦੀ ਜ਼ਰੂਰਤ ਨਹੀਂ। ਅਸੀਂ ਹੁਣ 3 ਸਿਲੰਡਰ ਇੰਜਨ ਹੈ, ਉਹਦੀ ਵੀ ਕ੍ਰੈਂਕ ਬੈਲੈਂਸ ਕਰਕੇ ਪਾਉਂਦੇ ਹਾਂ। ਹੁਣ ਆ ਜਿਹੜਾ ਇੰਜਨ ਕੀਤਾ ਹੈ, ਇਹਦੀ ਕ੍ਰੈਂਕ ਜਿਹੜੀ ਸੀ ATS ਦੀ ਸੀ, ਤੇ ਲੇਕਿਨ ਬੈਲੈਂਸ ਨਹੀਂ ਸੀ, ਅਸੀਂ ਉਹਨੂੰ ਬੈਲੈਂਸ ਕਰਕੇ ਪਾਇਆ। ਅੱਛਾ ਨਦੀਮ ਸਾਹਿਬ, ਇਹ ਕਿਹੜੇ ਟਰੈਕਟਰ ਦਾ ਬੈਲੈਂਸਰ ਜਿਹੜਾ ਆਪਣੇ ਆ ਕੋਲ 375 85 ਇਹ ਇੰਜਨ ਦੇ ਕਿਹੜੀ ਜਗ੍ਹਾ ਤੇ ਲੱਗਾ ਹੁੰਦਾ ਵਾ? ਆ ਥੱਲੇ ਚੈਂਬਰ ਦੇ ਵਿੱਚ ਲੱਗਾ ਹੁੰਦਾ ਹੈ, ਬਲਾਕ ਦੇ ਨਾਲ ਆਇਲ ਪੰਪ ਦੇ ਲਾਗੇ ਕਿਤੇ ਐਲ ਪੰਪ ਤੇ ਇਹਦੇ ਵਿੱਚ ਹੁੰਦਾ ਹੈ, ਇਹਦੇ ਬਲੰਸਰ ਦੇ ਸਹੀ ਸਹੀ ਬਲੰਸਰ ਦੇ ਵਿੱਚ ਹੀ ਐਲ ਪੰਪ ਹੈ। 265 ਦੇ ਵੀ ਬਲੰਸਰ 'ਚ ਐਲ ਪੰਪ ਹੈ, 85 ਦੇ 75 ਦੇ ਵੀ ਬਲੰਸਰ ਦੇ ਵਿੱਚ, ਇੱਥੇ ਸੈਂਟਰ 'ਚ ਐਸੇ ਜਗ੍ਹਾ ਤੇ ਐਲ ਪੰਪ ਆਉਂਦਾ। ਤੇ ਜਦੋਂ ਇਹ ਵਿੱਚੋਂ ਕੱਢ ਦਿੰਦੇ ਆ ਫਿਰ ਆਇਲ ਪੰਪ ਕਿਸ ਤਰ੍ਹਾਂ ਕੰਮ ਐਲ ਪੰਪ ਫਿਰ ਉਹਨੂੰ ਉਹ ਐਲ ਪੰਪ ਪਾ ਦਿੰਦੇ ਆ, ਔਰ ਡਾਜ ਵਾਲਾ ਪੰਪ ਉਹ ਪਾ ਦਿੰਦੇ ਆ, 165 ਵਾਲਾ ਪਾ ਦਿੰਦੇ ਆ, ਜਾਂ ਉਹ ਜਨਰੇਟਰ ਵਾਲਾ ਪਾ ਦਿੰਦੇ ਆ। ਤੇ ਨਦੀਮ ਸਾਹਿਬ 385 ਚ ਤੇ 375 ਦੇ ਹਡਾਲੇ ਪੰਪ 'ਚ ਕੀ ਫਰਕ? 375 375 385 ਦੇ ਹਡਾਲੇ ਜਿਹੜਾ ਉਹਦੇ 'ਚ ਉਹ ਹਾਈਡ੍ਰੋਲਿਕ ਪੰਪ 'ਚ ਤਾਂ ਕੋਈ ਫਰਕ ਨਹੀਂ, ਕਿਉਂ ਜੀ? ਹੈ ਕੋਈ ਸਲੀਮ ਸਾਹਿਬ 240 260 375 385 ਚ ਕੋਈ ਫਰਕ ਨਹੀਂ, ਕੋਈ ਫਰਕ ਨਹੀਂ, ਸੇਮ ਹੈ ਪੰਪ ਸੇਮ। ਸਿਰਫ ਸੇਫਟੀ ਵਾਲ ਦਾ ਫਰਕ ਹੈ, ਉਹਦੇ ਤੇ ਪ੍ਰੈਸ਼ਰ ਦੀ ਸੈਟਿੰਗ ਦਾ ਫਰਕ ਹੈ। ਅੱਛਾ ਇਹ ਹੀ ਪਾ ਰਿਹਾ ਉਹਦੇ 'ਚ ਨਹੀਂ ਨਹੀਂ, ਆ ਤੇ ਬਲੰਸਰ ਹੈ, ਬਲੰਸਰ ਦੀ ਗੱਲ ਉਹ ਬਲੰਸਰ ਨਹੀਂ, ਬਲੰਸਰ ਸਿਰਫ 75 85 ਚ ਪੈਂਦਾ, 85 ਚ 75 85 40 ਚ ਤਾਂ ਨਹੀਂ ਹੈ, 60 ਵੀ ਨਹੀਂ ਹੈ 60 ਚ ਵੀ ਨਹੀਂ ਹੈ। ਤੁਸੀਂ ਕਿਹਾ ਨਾ ਵੀ 4 ਸਿਲੰਡਰ ਤੱਕ ਤੇ 4 ਸਿਲੰਡਰ ਵਿੱਚ 60 ਕਿਹੜਾ ਹੁੰਦਾ ਵਾ? 60 ਆਉਂਦਾ 4 ਸਿਲੰਡਰ ਚ, 40 ਆਉਂਦਾ ਨਹੀਂ ਆਉਂਦਾ। ਨਹੀਂ 3 3 ਸਿਲੰਡਰ ਸਿਲੰਡਰ ਦਾ, ਯਾਨੀ ਕਿ 3 ਪਿਸਟਨ ਆ ਉਹਨਾਂ ਚ। 3 ਸਿਲੰਡਰ ਠੀਕ ਹੋ ਗਿਆ, ਮਤਲਬ ਉਹ ਫਿਰ ਜ਼ਿਆਦਾ ਵਾਈਬ੍ਰੇਟ ਕਰਦੇ ਹੋ। ਉਹ ਵਾਈਬ੍ਰੇਸ਼ਨ ਜ਼ਿਆਦਾ ਹੋ ਰਹੀ, ਤੇ ਗੋਰੇ ਕ੍ਰੈਂਕ ਵੀ ਬੈਲੈਂਸ ਕਰਕੇ ਨਹੀਂ ਪਾਉਂਦੇ। ਲੇਕਿਨ ਅਸੀਂ ਆਪਣੇ ਅਦਾਰੇ 'ਚ ਸ਼ੁਕਰ ਅਲਹਮਦੁਲਿਲਾ, ਅੱਲਾ ਨੇ ਸਾਨੂੰ ਐਰਾ ਇਲਮ ਦਿੱਤਾ, ਅੱਲਾ ਦਾ ਹੀ ਕਰਮ ਹੁੰਦਾ ਹੈ ਕਿ ਅਸੀਂ 3 ਸਿਲੰਡਰ ਇੰਜਨ ਦੀ ਵੀ ਕ੍ਰੈਂਕ ਬੈਲੈਂਸ ਕਰਕੇ ਪਾਉਂਦੇ, ਔਰ ਜਿਹੜੀ ਕੋਈ ਨਹੀਂ ਗੋਰਾ ਵੀ ਨਹੀਂ ਕਰਕੇ ਪਾਉਂਦਾ, ਮਿਲਰ ਟਰੈਕਟਰ ਵੀ ਨਹੀਂ ਬੈਲੈਂਸ ਕਰਕੇ ਪਾਉਂਦੀ, ਕੋਈ ਅਦਾਰਾ ਬੈਲੈਂਸ ਕਰਕੇ ਨਹੀਂ ਪਾਉਂਦਾ। ਇੰਗਲੈਂਡ ਵਾਲਿਆਂ ਨੇ ਬੈਲੈਂਸ ਕਰਕੇ ਨਹੀਂ ਪਾਈ, ਲੇਕਿਨ ਅਸੀਂ ਇੱਥੇ ਬੈਲੈਂਸ ਕਰਕੇ ਪਾਉਂਦੇ ਹਾਂ 3 ਸਿਲੰਡਰ ਵੀ। ਅੱਜ ਸਾਡੇ ਕੋਲ 2 ਟਰੈਕਟਰਾਂ ਦੇ ਇੰਜਨ ਹੋਏ ਹੈ, ਦੋਨਾਂ ਦੀ ਕ੍ਰੈਂਕਾਂ ਬੈਲੈਂਸ ਕੀਤੀ ਹੈ, ਫਰਾਈ ਵੀਲ ਪ੍ਰੈਸ਼ਰ ਪਲੇਟ ਬੈਲੈਂਸ ਕੀਤੇ ਹੈ। ਲਓ ਜੀ ਦੋਸਤੋ, ਬਾਕੀ ਨਦੀਮ ਸਾਹਿਬ ਤੁਸੀਂ ਆ ਬੈਲੈਂਸਰ ਯੂਨਿਟ ਬਾਰੇ ਦੱਸਣਾ, ਇਹਦੇ 'ਚ ਕਿਹੜੀ ਚੀਜ਼ ਖਰਾਬ ਹੁੰਦੀ ਹੈ? ਇਹਦੇ ਵਿੱਚ ਆ ਮੇਨ ਸ਼ਾਫਟ ਖਰਾਬ ਹੋ ਜਾਂਦੀ ਹੈ, ਬਲੰਸਰ ਦੇ ਵੇਟ ਖਰਾਬ ਹੋ ਜਾਂਦੇ ਆ, ਇੱਥੇ ਕਿਤੇ ਵੇਟ ਪਏ ਹੋਣੇ ਆ ਯਾਰ, ਆ ਖਰਾਬ ਹੋ ਜਾਂਦੇ ਆ। ਦੋਨੋਂ ਇੱਕੋ ਹੀ ਹੈ, ਦੂਸਰਾ ਹੁੰਦਾ ਇੱਕ ਚੂਲ ਵਾਲਾ ਹੁੰਦਾ, ਇੱਕ ਚੂਲ ਤੋਂ ਬਗੈਰ ਹੁੰਦਾ। ਇੱਥੋਂ ਗਰਾਰੀ ਖਰਾਬ ਹੋ ਜਾਂਦੀ ਹੈ, ਇਹਨਾਂ ਦੇ ਬੁਸ਼ਾਂ ਵਾਲੀ ਜਗ੍ਹਾ ਖਰਾਬ ਹੋ ਜਾਂਦੀ ਹੈ, ਆ ਬਾਡੀ ਇੱਥੋਂ ਖਰਾਬ ਹੋ ਜਾਂਦੀ ਹੈ, ਇੱਥੋਂ ਬਾਡੀ ਖਰਾਬ ਹੋ ਜਾਂਦੀ ਹੈ, ਆ ਗਰਾਰੀ ਖਰਾਬ ਹੋ ਜਾਂਦੀ ਹੈ, ਇਹੋ ਹੀ ਚੀਜ਼ਾਂ ਖਰਾਬ ਹੁੰਦੀਆਂ। ਆ ਗਰਾਰੀ ਖਰਾਬ ਹੋ ਜਾਏਗੀ, ਐਰੀ ਗਰਾਰੀ ਖਰਾਬ ਹੋ ਜਾਏਗੀ, ਆਲੀ ਗਰਾਰੀ ਜਾਂ